तीन रोज पहला लुधियाना के एक आला अफसर का जिस तरीके निरादर किया गया वह बेहद निखेधी योग ते मंदभाग है। एक पेरेंट्स एसोसीएशन के कुछ अहुदेदारों वालों रोस जताते हुए जिला सिक्ख्या अफसर सैकेंडरी लुधियाना लखवीर सिंह नूं भुलेखे च पा उन्होंने गल च जुत्तियां दा हार पा के बुरे तरीके नाल बेइज्जत किया गया सी, जिस घटना की चारे पासे दब के निखेधी हो रही है। डिप्टी कमिश्नर लुधियाना वरिंदर कुमार शर्मा अते पुलिस कमिश्नर गुरप्रीत सिंह भुल्लर नूं जो जिला सिक्ख्या अफसर नूं खास तौर ते मिलन उन्हां दे दफ्तर पहुंचे। साडे डीओ सैकेंडरी लुधियाना सरदार लखवीर सिंह जी एक बहुत नेक ते मेहनती अफसर ने। दो तीन दिन पहला एक बड़ी मंदभागी घटना हुई है कि कुछ लोगों ने मापे पेरेंट एसोसीएशन का नाम लैके एक बड़ा माड़ा काम नहीं किया है इन्हां दी शान दे विरुद्ध। मैं ते सीपी साहब अज आप मतलब इन्हां नूं इत्थे दफ्तर यह गल कहण आए हैं कि पूरा प्रशासन इन्हां दे नाल है। सिर्फ इस करके नहीं कि एक अफसर ने वो तो चलो है ही है, पर उस दे नालों नाल हर एक चीज़ की एक गरिमा और वकार है और हर एक चीज़ का प्रोसीजर है। जे किसी नूं कोई शिकायत है तो वह कानून तौर पर मेरे को आके या कि होर आके सारा तरीका होंदा हर चीज़ का, पर किसी की जिहड़ी इज्जत और वकार है उन्हूं अगर कोई ठेस पहुँचाता है इस तरह की जिहड़ी जिहड़ी कार्रवाई है वह बिल्कुल नाकाबले बर्दाश्त है। और सीपी साहब और इन्हों का जिहड़ा तंत्र हैगा वह सीपी साहब डिटेल से दसणगे। इमीडिएटली उस पर FIR हो गई सी और बंदा हुण इस वेले फरार है, आप कानून की गिरफ्त च बड़ी जल्दी इन्हें आ जाना। और मैं DO साहब को यह भी भरोसा दिता है कि इस गल दे नाल कोई इन्हां दे कम ते या इन्हां नूं आपदे कोई मन ते या इन्हां दी इज्जत ते कोई फर्क नहीं लिआउणा चाहीदा, क्योंकि अक्सर इस तरह के जिहड़े सिरफिरे लोग ने बहुत बार जिहड़े बहुत वड्डे साडे पोलिटिकल अहुदिआं ते या जिहड़े इस तरह चंगे अहुदिआं ते लोग बैठे ने, किसी ने काली स्याही सुट्टी, किसी ने कोई जुत्ती सुट्टी, एक आम वर्तारा हुंदा जा रहा है जो कि एक बहुत माड़ी गल है और आपां नूं इस नूं ठल पाउणी चाहीदी है। और मैं उचेचे तौर पर अज मेरे नाल मेरे पिता जी भी आए ने, क्योंकि वो एक बतौर टीचर रिटायर हुए ने, खुद मेरे माता जी टीचर सीगे, मेरे वाइफ टीचर ने, तो जिहड़े टीचर्स ने उन्हां दा बहुत मेरे मन च की पूरे समाज की जिहड़ी हैगी है सिरजना टीचर ही करदे ने। तो जो भी ये घटना हुई है इन जनरल माड़ी है, खास करके क्योंकि ये टीचर कम्यूनिटी नूं रिप्रजेंट करते हैं DO साहब, तो इस करके होर भी माड़ी है। मैं मेरे पिता जी और सीपी साहब असं तीनों जने अज इन्हों कहण आए हैं कि इन्हों के वकार से इज्जत कोई ढा नहीं लगन दिती जाऊगी और दोषी बड़ी जल्दी सलाखों के पिछे होवेंगे। किसान लखवीर सिंह एक बड़े नेक ते अच्छे ऑफिसर ने और जो भी मनभागी घटना इन्हों वापरी असी सारे इन्हों खड़े हाँ। इमीजिएटली FIR उस दिन असी दर्ज कर दी सी, पर उन्होंने शरारती अंसरों में जो आदत होंगी है कि पता लग जाता कि हुण कार्रवाई हो रही है, उन्हें जो घरों खिसके हुए ने फैमिली नाल सारिया स्पैशल टीम असी लाइया और इमीजिएटली गिरफ़्तार होंगे और जो कार्रवाई बनती है कानून अनुसार वो सख्त तो सख्त कार्रवाई होएगी उन्होंने खिलाफ। और मैं इस मौके पर समाज में भी ये संदेश जरूर देना चाहना कि आपां अपनी नैक्सट जनरेशन इस तरह की मैसेज दे के जा रहे हैं या दिने ये साढ़े वास्ते एक बहुत वड्डी सोच विचार वाली गल है और साड़ी समाज के उत्ते एक बड़ा प्रश्न चिन्ह है। जे किसी किसी ना कोई डिफरेंस ऑफ ओपीनियन भी है वो बहुत चैनल ने बहुत सिस्टम ने उत्थे जाके रिड्रेसल हो सकती है। ये नहीं मतलब कि कानून आप हाथ च लईए, कानून सब वास्ते बराबर है और यदा यह प्रतख एग्जैम्पल सारे सामने दिखेगा जो कार्रवाई की गई है अगे भी इस तरह कार्रवाई की जाएगी।
ਜੋ ਘਟਨਾ ਪਿਛਲੇ ਸ਼ੁੱਕਰਵਾਰ ਨੂੰ ਮੰਦਭਾਗੀ ਇਸ ਦਫ਼ਤਰ ਵਿੱਚ ਵਾਪਰੀ ਸੀਗੀ ਉਸ ਸੰਬੰਧੀ ਸਾਡੇ ਡੀ ਸੀ ਸਾਹਿਬ ਸਾਡੇ ਸੀ ਪੀ ਸਾਹਿਬ ਖੁਦ ਇੱਥੇ ਆ ਕੇ ਸਾਨੂੰ ਭਰੋਸਾ ਦੇ ਕੇ ਗਏ ਆ ਕਿ ਜੋ ਵੀ ਇਹਨਾਂ ਦੇ ਵਿੱਚ ਸ਼ਾਮਲ ਅਪਰਾਧੀ ਸੀ ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਊਗੀ ਉਹਨਾਂ ਨੂੰ ਜਲਦੀ ਪਕੜ ਲਿਆ ਜਾਊਗਾ ਅਤੇ ਨਾਲ ਦੀ ਨਾਲ ਹੀ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਵਧੀਆ ਤਰੀਕੇ ਨਾਲ ਅਸੀਂ ਕੰਮ ਆਪਣਾ ਜਾਰੀ ਰੱਖਾਂ ਹੁਣ ਤੁਸੀਂ ਇਹ ਵੀਡੀਓ ਦੇਖੋ ਜਿਸ 'ਚ ਸਰਕਾਰੀ ਸਕੂਲ ਧਨਾਂਸੂ ਦੀਆਂ ਬੱਚੀਆਂ ਸਕੂਲ ਅਧਿਆਪਕ ਤੇ ਕਿਵੇਂ ਦੋਸ਼ ਲਗਾ ਆਪ ਬੀਤੀਆਂ ਦੱਸ ਰਹੀਆਂ ਨੇ ਕਾਫੀ ਕਲਰ ਟੱਚ ਕਰ ਰਹੇ ਨੇ ਗਰਲਸ ਮਹਿੰਦੀ ਲਗਾਉਂਦੀਆਂ ਨੇ ਨਾ ਹਾਂਜੀ ਥੋੜਾ ਉੱਚੀ ਸਰ ਜਦੋਂ ਮਹਿੰਦੀ ਲਗਾਉਂਦੇ ਉਹਨਾਂ ਦੇ ਹੱਥ ਚੈੱਕ ਕਰਦੇ ਆ ਇੱਦਾਂ ਇੱਦਾਂ ਮਤਲਬ ਇੱਦਾਂ ਇੱਦਾਂ ਚੈੱਕ ਕਰਦੇ ਨਾ ਚੈੱਕ ਕਰਦੇ ਆ ਕਿ ਮਹਿੰਦੀ ਲਗਾਈ ਆ ਹੱਥ ਬਾਰ ਬਾਰ ਫੜਨਗੇ ਕਾਫੀ ਕੁੜੀਆਂ ਨਾਲ ਕਰਦੇ ਆ ਹਾਂਜੀ ਸਰ ਸਰ ਜੀ ਨੇ ਤਕਰੀਬਨ ਸਭ ਦੀ ਹੱਥ ਫੜ ਕੇ ਤੁਹਾਡੀ ਵੀ ਕੰਪਲੇਨ ਹੈ ਇਹ ਸਰ ਮੇਰੀ ਉਹ ਸਿਸਟਰ ਸੀ ਜਿਹਦੇ ਮਤਲਬ ਸਾਹਮਣੇ ਬੈਟ ਟੱਚ ਕੀਤਾ ਅੱਛਾ ਤੇ ਹੋਰ ਬੱਚਿਆਂ ਨਾਲ ਵੀ ਇਦਾਂ ਹੀ ਕਰਦੇ ਨੇ ਬਿਲਕੁਲ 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 ਬੇਟਾ ਤੁਸੀਂ ਨਾ ਕਦੇ ਵੀ ਨਾ ਇਸ ਚੀਜ਼ ਤੋਂ ਡਰਨਾ ਨਹੀਂ ਹੈ ਬੇਟਾ ਤੁਸੀਂ ਆਪਣੇ ਪੇਰੈਂਟਸ ਨੂੰ ਦੱਸਿਆ ਸੀਗਾ ਬੋਲਣ ਦੇ ਨਾਲ ਹੀ ਨਾ ਹੁੰਦਾ ਉਸ ਟੀਚਰ ਨੂੰ ਰਿਸਟ੍ਰਿਕਟ ਕਰਨਾ ਚਾਹੀਦਾ ਵਾ ਤੁਹਾਡੇ ਕਹਿਣ ਦਾ ਮਤਲਬ ਇਹ ਕਿ ਇਹ ਜਿਹੜੇ ਸਰ ਹੈਗੇ ਨੇ ਕੇਸਰ ਸਰ ਕਾਫੀ ਬੱਚਿਆਂ ਨਾਲ ਕਰਦੇ ਇੱਦਾਂ ਮਿਸਬਿਹੇਵ ਹੈ ਨਾ ਇਹ ਕਿਹੜਾ ਬੱਚਾ ਬੋਲਣ ਵਾਲਾ ਹੈ ਕਿਹੜਾ ਬੋਲਣ ਵਾਲਾ ਨਹੀਂ ਹੈ ਉਹ ਅਕੋਰਡਿੰਗ ਟੂ ਬਿਹੇਵੀਅਰ ਟੱਚ ਕਰਦੇ ਆ ਇਹ ਵੀ ਫਰਕ ਪੈਂਦਾ ਹੈ ਕਿਹੜਾ ਬੱਚਾ ਨਹੀਂ ਬੋਲਦਾ ਕਿਹੜਾ ਮੀਸ ਨਾ ਸਮਝ ਗਏ ਨਾ ਉਹ ਇੱਕ ਬਿਹੇਵੀਅਰ ਜਿੱਦਾਂ ਤੁਹਾਡਾ ਬਿਹੇਵੀਅਰ ਹੈ ਤੁਸੀਂ ਬੜਾ ਕਲੀਅਰਲੀ ਬੋਲਦਾ ਹੈ ਨਾ ਉਹ ਆਪਣੇ ਬਿਹੇਵੀਅਰ 'ਤੇ ਬਹੁਤ ਡਿਪੈਂਡ ਕਰਦਾ ਕਿ ਅਸੀਂ ਕਿੰਨੇ ਕੁ ਐਕਟਿਵ ਹੈਗੇ ਹਾਂ ਜਦੋਂ ਤੁਹਾਡੇ ਵਰਗੀ ਸੋਚ ਤੁਹਾਡੇ ਵਰਗੇ ਐਕਟਿਵ ਸਾਰੇ ਬੱਚੇ ਹੋ ਜਾਏ ਹਾਂ ਉਸ ਵੇਲੇ ਇਹ ਚੀਜ਼ਾਂ ਨਹੀਂ ਹੋਣਗੀਆਂ ਤੁਸੀਂ ਖੜੇ ਹੋ ਤੁਹਾਡੇ ਵਰਗਾ ਮੈਂ ਤੁਹਾਨੂੰ ਇਹ ਖੜੇ ਨੇ ਦੋਨਾਂ 'ਚ ਫਰਕ ਹੈ ਉਹ ਹੱਥ ਜੋੜ ਕੇ ਉਹ ਅੰਦਰੋਂ ਥੋੜ੍ਹਾ ਵੀਕ ਖੜੀ ਆ ਤੁਸੀਂ ਐਕਟਿਵ ਖੜੇ ਹੋ ਇੱਥੇ ਪਤਾ ਲੱਗ ਜਾਂਦਾ ਵੀ ਮੈਂ ਤੇਰੇ ਨਾਲ ਗੱਲ ਕਿੱਦਾਂ ਕਰਨੀ ਹੈ ਜਾਂ ਇਹਦੇ ਨਾਲ ਕਿੱਦਾਂ ਗੱਲ ਕਰਨੀ ਹੈ ਇਸ ਚੀਜ਼ ਦਾ ਬਹੁਤ ਆਪਣੇ ਬਿਹੇਵੀਅਰ ਜਿਹੜਾ ਹੈ ਨਾ ਅਗਰ ਤੁਹਾਨੂੰ ਕਦੇ ਵੀ ਕੋਈ ਨੈਗੇਟਿਵ ਚੀਜ਼ ਲੱਗਦੀ ਹੈ ਤਾਂ ਉਹਦੇ ਅਗੇਂਸਟ ਬੋਲੋ ਜ਼ਰੂਰ ਚਲੋ ਇਹ ਤੁਸੀਂ ਦੱਸਿਆ ਉੱਧਰ ਦੂਜੇ ਪਾਸੇ ਪੇਰੈਂਟਸ ਐਸੋਸੀਏਸ਼ਨ ਦੇ ਅਹੁਦੇਦਾਰ ਦੋਸ਼ੀ ਰਜਿੰਦਰ ਘਈ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ ਲਓ ਸੁਣੋ ਜੋ ਵਾਕਿਆ ਸੀ ਡੀਓ ਸਾਹਿਬ ਦੇ ਨਾਲ ਕੀਤਾ ਉਹ ਮਜਬੂਰੀ ਦੇ ਵਿੱਚ ਕੀਤਾ ਗਿਆ ਕਿਉਂ ਕਿਉਂਕਿ ਇੱਕ ਸਰਕਾਰੀ ਸਕੂਲ ਦੇ ਵਿੱਚ ਜਿਹੜੀਆਂ ਬੱਚੀਆਂ ਨੇ ਸਾਨੂੰ 15 ਤਰੀਕ ਨੂੰ ਫੋਨ ਕਰਕੇ ਦੱਸਿਆ ਸੀ ਕਿ ਸਾਡੇ ਨਾਲ ਇੱਕ ਸੈਕਸੁਅਲ ਹਰਾਸਮੈਂਟ ਕੀਤੀ ਜਾ ਰਹੀ ਹੈ ਸਕੂਲ ਦੇ ਵਿੱਚ ਜਦ ਉਸ ਸਕੂਲ ਦੇ ਵਿੱਚ ਅਸੀਂ ਜਾ ਕੇ ਵੀਡੀਓਗ੍ਰਾਫੀ ਕੀਤੀ ਤਾਂ ਉਹ ਬੱਚੀਆਂ ਨੇ ਸਾਨੂੰ ਬਿਆਨ ਦਿੱਤੇ ਅਸੀਂ 7ਵੀਂ ਕਲਾਸ ਦੀ ਤੋਂ ਲੈ ਕੇ 12ਵੀਂ ਤੱਕ ਦੇ ਜਦੋਂ ਬਿਆਨ ਲਏ ਤਾਂ ਉਹਦੇ ਵਿੱਚ ਇਹ ਚੀਜ਼ ਦੀ ਸਾਫ਼ ਜ਼ਾਹਰ ਹੋ ਗਿਆ ਕਿ ਇੱਕ ਸਰਕਾਰੀ ਸਕੂਲ ਦਾ ਟੀਚਰ ਜਿਹੜਾ ਬੱਚਿਆਂ ਦੇ ਫਰੰਟ ਦੇ ਉੱਤੇ ਹੱਥ ਫੇਰਦਾ ਮੈਨੂੰ ਸ਼ਰਮ ਆ ਰਹੀ ਹੈ ਗੱਲ ਕਹਿੰਦੇ ਹੋਏ ਵੀ ਅੱਜ ਸਾਰਿਆਂ ਦੇ ਸਾਹਮਣੇ ਪਰ ਤੁਹਾਨੂੰ ਇਹ ਕਲੀਅਰ ਹੋਣਾ ਚਾਹੀਦਾ ਕਿ ਇਹ ਅੱਜ ਜਿਹੜਾ ਸਟੈਪ ਚੱਕਿਆ ਗਿਆ ਮੇਰੇ ਵੱਲੋਂ ਕਿਉਂ ਚੱਕਿਆ ਗਿਆ ਜਦੋਂ ਸਾਡੀਆਂ ਬੱਚੀਆਂ ਦੇ ਸਾਹਮਣੇ ਫਰੰਟ ਦੇ ਹੱਥ ਫੇਰਿਆ ਜਾਊਗਾ ਉਸ ਟੀਚਰ ਤੋਂ ਸਾਡੇ ਡੀਓ ਸਾਹਿਬ ਨੂੰ 17 ਤਰੀਕ ਨੂੰ ਇਹ ਵੀਡੀਓ ਦਿਖਾਈਆਂ ਗਈਆਂ ਵੀ ਉਹਨਾਂ ਦੇ ਬੱਚੇ ਦੇ ਬਿਆਨ ਆ ਨੇ ਪਰ ਸਾਡੇ ਡੀਓ ਸਾਹਿਬ ਨੇ ਉਹਦੇ ਉੱਤੇ ਕੋਈ ਵੀ ਕੰਮ ਨਹੀਂ ਕੀਤਾ 19 ਤਰੀਕ ਨੂੰ ਅਸੀਂ CM ਸਾਹਿਬ ਨੂੰ DC ਸਾਹਿਬ ਨੂੰ CP ਸਾਹਿਬ ਨੂੰ ਔਰ ਆਲਾ ਅਧਿਕਾਰੀਆਂ ਨੂੰ ਮੇਲ ਪਾਈ ਪਰ ਇਹਨਾਂ ਦੀ ਮਨਸ਼ਾ ਜਿਹੜੀ ਸੀ ਉਹ ਸਾਨੂੰ ਸਾਫ਼ 2 ਦਿਨ 'ਚ ਨਜ਼ਰ ਆ ਗਈ ਕਿ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਇਸ 'ਚ ਕੋਈ ਸ਼ੱਕ ਨਹੀਂ ਕਿ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਲੁਧਿਆਣਾ ਬੇਹੱਦ ਸ਼ਰੀਫ ਅਤੇ ਇਮਾਨਦਾਰ ਇਨਸਾਨ ਨੇ ਅਤੇ ਉਹਨਾਂ ਨਾਲ ਹੋਈ ਇਹ ਘਟਨਾ ਬੇਹੱਦ ਨਿੰਦਣਯੋਗ ਹੈ ਬੇਸ਼ੱਕ ਇਸ ਘਟਨਾ ਦੇ ਦੋਸ਼ੀਆਂ ਨੂੰ ਸਖ਼ਤ ਸਜ਼ਾ ਵੀ ਜ਼ਰੂਰ ਮਿਲਣੀ ਚਾਹੀਦੀ ਹੈ ਪਰ ਦੂਜੇ ਪਾਸੇ ਸਵਾਲ ਇਹ ਵੀ ਉੱਠਦਾ ਹੈ ਕਿ ਸਰਕਾਰੀ ਸਕੂਲ ਧਨਾਂਸੂ ਦੇ ਜਿਸ ਅਧਿਆਪਕ 'ਤੇ ਬੱਚੀਆਂ ਨਾਲ ਕੋਝੀਆਂ ਹਰਕਤਾਂ ਕਰਨ ਦੇ ਜੋ ਦੋਸ਼ ਲੱਗੇ ਨੇ ਕੀ ਉਸ 'ਤੇ ਤੁਰੰਤ ਅਤੇ ਸਖ਼ਤ ਤੋਂ ਸਖ਼ਤ ਕਾਰਵਾਈ ਨਹੀਂ ਸੀ ਹੋਣੀ ਚਾਹੀਦੀ ਕਿਉਂਕਿ ਬੱਚੀਆਂ ਨਾਲ ਕੋਝੀਆਂ ਹਰਕਤਾਂ ਕਰਨ ਵਾਲਾ ਦੋਸ਼ੀ ਅਧਿਆਪਕ ਉਸ ਤੋਂ ਵੀ ਵੱਡਾ ਗੁਨਾਹਗਾਰ ਅਤੇ ਪਾਪੀ ਹੈ ਗਰੀਬ ਪਰਿਵਾਰ ਦੀਆਂ ਅਜਿਹੀਆਂ ਮਾਸੂਮ ਬੱਚੀਆਂ ਨਾਲ ਹੋਏ ਸ਼ੋਸ਼ਣ ਦੀਆਂ ਪਤਾ ਨਹੀਂ ਅਜਿਹੀਆਂ ਕਿੰਨੀਆਂ ਕੁ ਸ਼ਿਕਾਇਤਾਂ ਅਤੇ ਮਾਮਲੇ ਢਿੱਲੀ ਕਾਰਵਾਈ ਦੇ ਚੱਲਦਿਆਂ ਦੱਬ ਕੇ ਰਹਿ ਜਾਂਦੇ ਹੋਣਗੇ
जो अज तक कदे भी बाहर नहीं आ पाए। हकीकत टीवी पंजाबी दे लई लुधियाणा तो सुरेंद्र सोनी की रिपोर्ट। ਕੀ ਤੁਸੀਂ ਪਰੇਸ਼ਾਨ ਹੋ? ਅੱਜ ਹੀ ਸੰਪਰਕ ਕਰੋ ਤ੍ਰਿਕਾਲ ਭੈਰਵ ਜੋਤਿਜ ਸੰਸਥਾਨ ਪੰਡਿਤ ਕੇ ਆਚਾਰੀਆ। ਸੰਪਰਕ ਕਰੋ 93525-75867। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਖੋਇਆ ਪਿਆਰ ਵਾਪਸ ਪਾਉਣਾ, ਪਿਆਰ ਚ ਧੋਖਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਜ਼ਮੀਨੀ ਝਗੜਾ, ਵਿਦੇਸ਼ ਯਾਤਰਾ, ਇਮੀਗ੍ਰੇਸ਼ਨ ਮਸਲੇ, ਔਲਾਦ ਸੁੱਖ, ਮੋਹਣੀ ਵਸ਼ੀਕਰਨ ਕਰਾਓ, ਮਨ ਚਾਹ ਪਿਆਰ ਪਾਓ, ਲਾਟਰੀ ਨੰਬਰ ਪਾਓ ਭਾਵੇਂ 649 ਹੋਵੇ ਜਾਂ ਲੋਟੋ ਮੈਕਸ। ਧੋਖੇਬਾਜ਼ ਅਤੇ ਰੁੱਸੇ ਪ੍ਰੇਮੀ ਪ੍ਰੇਮਿਕਾ ਨੂੰ ਆਪਣੇ ਪਿਆਰ ਚ ਤੜਫਦਾ ਦੇਖੋ। ਹਰ ਜਗ੍ਹਾ ਤੋਂ ਨਿਰਾਸ਼ ਅਤੇ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਸੰਪਰਕ ਕਰੋ 93525-75867।